ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ ਔਰ ਕਾਫੀ ਲੰਬਾ ਸਮਾਂ ਮੀਟਿੰਗ ਚੱਲੀ ਹੈ ਔਰ ਸਾਰੇ ਜਿਹੜੇ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਬਣੇ ਹੋਏ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ ਸਾਰੇ ਦੇ ਉੱਪਰ ਖੁੱਲ੍ਹ ਕੇ ਵਿਚਾਰ ਚਰਚਾ ਜਿਹੜੀ ਹੈ ਉਹ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਕਿਸਾਨੀ ਦਾ ਮਦਈ ਰਿਹਾ ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਬਹੁਤ ਵੱਡੇ ਸੰਘਰਸ਼ ਵੀ ਕੀਤੇ ਔਰ ਜਦੋਂ ਜਦੋਂ ਸਾਡੀਆਂ ਸਰਕਾਰਾਂ ਆਈਆਂ ਬਹੁਤ ਵੱਡੇ ਫੈਸਲੇ ਜਿਹੜੇ ਆ ਉਹ ਕਿਸਾਨੀ ਦੇ ਹੱਕ ਵਾਸਤੇ ਵੀ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਕੀਤੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀਆਂ ਸਰਕਾਰਾਂ ਨੇ ਜੋ ਕੁਝ ਕਿਸਾਨੀ ਵਾਸਤੇ ਕੀਤਾ ਸਾਰੇ ਪੰਜਾਬ ਦੀ ਕਿਸਾਨੀ ਜਿਹੜੀ ਹੈ ਉਸ ਤੋਂ ਭਲੀ ਭਾਂਤ ਵਾਕਫ ਹੈ। ਪਰ ਅੱਜ ਇਸ ਗੱਲ ਦਾ ਸਾਨੂੰ ਬਹੁਤ ਅਫਸੋਸ ਹੈ ਔਰ ਅਸੀਂ ਕੰਡੈਮ ਵੀ ਕਰਦੇ ਹਾਂ ਕਿ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨ ਜਥੇਬੰਦੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਆਪਣੀਆਂ ਜਿਹੜੀਆਂ ਪਿਛਲੀਆਂ ਪ੍ਰਵਾਨ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਨੂੰ ਲੈ ਕੇ ਜਿਸ ਤਰੀਕੇ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨਾਂ ਦੇ ਉੱਪਰ ਅੰਨਾ ਤਸ਼ੱਦਦ ਕੀਤਾ ਜਾ ਰਿਹਾ, ਅਥਰੂ ਗੈਸ ਤੇ ਗੋਲਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਰਬਰ ਬੁਲੇਟਸ ਦੀ ਵਰਤੋਂ ਕੀਤੀ ਜਾ ਰਹੀ ਹੈ, ਇਹ ਮੈਂ ਸਮਝਦਾ ਕਿ ਹਰਿਆਣਾ ਦੀ ਸਰਕਾਰ ਦੀ ਔਰ ਪੰਜਾਬ ਦੀ ਸਰਕਾਰ ਦੀ ਇੱਕ ਗਿਣੀ ਮਿਤੀ ਸਾਜਿਸ਼ ਦੇ ਤਹਿਤ ਹੋ ਰਿਹਾ ਜਿਹਨੂੰ ਅਸੀਂ ਕੰਡਮ ਕਰਦੇ ਹਾਂ ਕਿਉਂਕਿ ਅਸੀਂ ਕਿਸਾਨਾਂ ਦੇ ਦਰਦ ਨੂੰ ਸਮਝਦੇ ਹਾਂ, ਨੌਜਵਾਨਾਂ ਦੇ ਦਰਦ ਨੂੰ ਸਮਝਦੇ ਹਾਂ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੌਜਵਾਨ ਉਹਨਾਂ ਰਬੜ ਬੁਲੇਟਸ ਦਾ ਵੀ ਜਿਹੜਾ ਸ਼ਿਕਾਰ ਹੋਇਆ, ਜ਼ਖਮੀ ਹੋਇਆ। ਸਾਰਿਆਂ ਦੇ ਨਾਲ ਸਾਡੀ ਬਹੁਤ ਵੱਡੀ ਹਮਦਰਦੀ ਹੈ ਔਰ ਇਹ ਸਾਰਾ ਕੁਝ ਇੱਕ ਗਿਣੀ ਮਿਥੀ ਸਾਜਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਵੱਲੋਂ ਹਰਿਆਣਾ ਸਰਕਾਰ ਦੇ ਨਾਲ ਰਲ ਕੇ ਕੀਤਾ ਜਾ ਰਿਹਾ ਕਿਉਂਕਿ ਅਗਰ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਸੰਘਰਸ਼ ਕਰਨ ਵਾਸਤੇ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਣਾ ਚਾਹੁੰਦਾ ਤੇ ਇਹ ਬਹੁਤ ਹੀ ਅਨਡੈਮੋਕ੍ਰੇਟਿਕ ਹੈ ਕਿ ਅਸੀਂ ਇੱਕ ਸਟੇਟ ਦੇ ਵਿੱਚ ਹੀ ਉਹਦੇ ਜਿਹੜੇ ਰਸਤੇ ਆ ਉਹ ਬੰਦ ਕਰ ਦਈਏ, ਇੱਕ ਵੱਖਰਾ ਬਾਰਡਰ ਜਿਹੜਾ ਦੇਸ਼ ਦੇ ਅੰਦਰ ਉਹਨਾਂ ਲੋਕਾਂ ਦੇ ਵਾਸਤੇ ਖੜਾ ਕਰ ਦਈਏ। ਲੇਕਿਨ ਇਹ ਜੋ ਕੁਝ ਸਾਡੇ ਸਾਹਮਣੇ ਦੇਖਣ ਨੂੰ ਆ ਰਿਹਾ ਕਿ ਧਰਤੀ ਪੰਜਾਬ ਦੀ ਹੈ ਔਰ ਜਿਹੜਾ ਤਸ਼ੱਦਦ ਹੈ ਉਹਨਾਂ ਦੇ ਉੱਤੇ ਉਹ ਗੁਆਂਢੀ ਸੂਬੇ ਦੀ ਪੁਲਿਸ ਕੋਲੋਂ, ਪੈਰਾਮਿਲਟਰੀ ਫੋਰਸਿਸ ਕੋਲੋਂ ਜਾਣ ਬੁੱਝ ਕੇ ਕਰਵਾਇਆ ਜਾ ਰਿਹਾ ਔਰ ਉਹਨਾਂ ਨੂੰ ਆਪਣੀ ਡੈਸਟੀਨੇਸ਼ਨ ਤੇ ਪਹੁੰਚਣ ਤੇ ਜਾਣ ਤੋਂ ਜਿਹੜਾ ਉਹ ਰੋਕਿਆ ਜਾ ਰਿਹਾ। ਅੰਨਦਾਤਾ ਉਹਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਣਾ ਕ੍ਰਿਮੀਨਲ ਦੀ ਤਰ੍ਹਾਂ,
ਇਹਨੂੰ ਮੈਂ ਸਮਝਦਾ ਕਿ ਦੇਸ਼ ਦਾ ਕੋਈ ਵੀ ਨਾਗਰਿਕ ਜਿਹੜਾ ਉਹ ਚੰਗਾ ਨਹੀਂ ਕਹਿ ਸਕਦਾ। ਇਸ ਕਰਕੇ ਸਾਡੀ ਤਾਂ ਇਹ ਮੰਗ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀਆਂ ਜਿਹੜੀਆਂ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੇ ਉਹ ਤੁਰੰਤ ਲਾਗੂ ਕੀਤੀ, ਕਿਉਂਕਿ ਸੰਘਰਸ਼ ਕਿਉਂ ਕਰਨਾ ਪਿਆ ਕਿ ਲਾਗੂ ਨਹੀਂ ਹੋਈ। ਉਹਨਾਂ ਨਾਲ ਬੈਠ ਕੇ ਸਹੀ ਮਾਹੌਲ ਦੇ ਵਿੱਚ ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਔਰ ਦੂਜਾ ਕਿ ਬਲਾਕਟ ਜਿਹੜਾ ਬਾਰਡਰ ਦੇ ਉੱਤੇ ਖੜਾ ਕੀਤਾ ਗਿਆ, ਜਿੱਥੇ ਕਿਸਾਨਾਂ ਦੇ ਰਸਤੇ ਦੇ ਵਿੱਚ ਬਹੁਤ ਵੱਡਾ ਅੜਿੱਕਾ, ਉਹਨਾਂ ਦੇ ਜਮਹੂਰੀ ਹੱਕਾਂ ਦੀ ਉਲੰਘਣਾ, ਫੰਡਾਮੈਂਟਲ ਰਾਈਟਸ ਉਹਨਾਂ ਦੇ ਵਾਇਲੇਟ ਹੋ ਰਿਹਾ, ਉੱਥੇ ਸੂਬੇ ਦੇ ਵੀ ਮੈਂ ਸਮਝਦਾ ਕਿ ਆਰਥਿਕ ਤਬਾਹੀ ਵਾਲੇ ਪਾਸੇ ਸੂਬੇ ਨੂੰ ਲੈ ਕੇ ਜਾਣ ਦੀ ਇੱਕ ਬੜੀ ਵੱਡੀ ਸਾਜਿਸ਼ ਹੈ। ਅੱਜ ਜਿਹਨਾਂ ਲੋਕਾਂ ਨੇ ਏਅਰਪੋਰਟਾਂ 'ਤੇ ਜਾਣਾ ਹੁੰਦਾ, ਹਜ਼ਾਰਾਂ ਦੀ ਗਿਣਤੀ 'ਚ NRI ਰੋਜ਼ ਆਉਂਦੇ ਆ ਜਾਂਦੇ ਆ, ਜਿਹਨਾਂ ਲੋਕਾਂ ਨੇ ਕਾਰੋਬਾਰਾਂ ਵਾਸਤੇ ਦਿੱਲੀ ਅਤੇ ਦੇਸ਼ ਦੇ ਹੋਰ ਸੂਬਿਆਂ 'ਚ ਜਾਣਾ, ਉਹਨਾਂ ਦੀ ਮੂਵਮੈਂਟ ਬਲਾਕ ਹੋਈ ਪਈ ਆ। ਉਹ ਜਿਹੜੇ ਆ ਬਹੁਤ ਮਹਿੰਗੀਆਂ ਲੱਖਾਂ ਰੁਪਈਆਂ ਦੀਆਂ ਹਵਾਈ ਟਿਕਟਾਂ ਜਿਹੜੀਆਂ ਕਿ ਮਿਲ ਨਹੀਂ ਰਹੀਆਂ ਸੀਟਾਂ, ਉਹ ਖਰਚਣ ਨੂੰ ਮਜਬੂਰ ਨੇ। ਸਿਰਫ ਕੋਈ ਇਲਾਜ ਵਾਸਤੇ ਜਾਣਾ, ਕਿਸੇ ਨੇ ਆਪਣੇ ਕਾਰੋਬਾਰ ਵਾਸਤੇ ਜਾਣਾ, ਇੰਨੀ ਜਨਤਾ ਪਰੇਸ਼ਾਨ ਹੋ ਰਹੀ। ਔਰ ਪੰਜਾਬ ਦੇ ਵਿੱਚ ਜਿਹੜੀ ਜ਼ਰੂਰੀ ਵਸਤਾਂ ਦੀ ਆਵਾਜਾਈ ਹੈ ਉਹ ਬੇਹੱਦ ਪ੍ਰਭਾਵਿਤ ਹੋ ਰਹੀ ਆ। ਉਹਦੇ ਨਾਲ ਮਹਿੰਗਾਈ ਵੱਧ ਰਹੀ ਆ, ਸਬਜ਼ੀਆਂ ਦੇ ਰੇਟ ਦੇਖੋ ਕਿੱਥੇ ਪਹੁੰਚ ਗਏ, ਬਾਕੀ ਵੀ ਚੀਜ਼ਾਂ ਦੀ ਅਸੈਂਸ਼ਲ ਕਮੋਡੀਟੀ ਦੀ ਜਿਹੜੀ ਆ ਉਹ ਘਾਟ ਸੂਬੇ ਦੇ ਵਿੱਚ ਮਹਿਸੂਸ ਕੀਤੀ ਜਾਣ ਲੱਗੀ ਆ। ਤੇਲ ਦੀ ਵੀ ਘਾਟ ਦਾ ਖਰਚਾ ਜਿਹੜਾ ਸ਼ੁਰੂ ਹੋ ਗਿਆ ਡੀਜ਼ਲ ਪੈਟਰੋਲ ਦਾ। ਇਸ ਕਰਕੇ ਇਹ ਸੂਬੇ ਨੂੰ ਆਰਥਿਕ ਤੌਰ ਦੇ ਉੱਤੇ ਇਸ ਤਰ੍ਹਾਂ ਦਾ ਬਲੋਕੇਟ ਕਰਕੇ ਅਤੇ ਇਸ ਅੰਜਾਮ ਤੱਕ ਪਹੁੰਚਾਉਣਾ, ਇਹ ਮੈਂ ਸਮਝਦਾ ਪੰਜਾਬ ਦੇ ਖਿਲਾਫ ਇੱਕ ਬੜੀ ਵੱਡੀ ਜਿਹੜੀ ਹੈ ਉਹ ਸਾਜਿਸ਼ ਹੈ। ਇਸ ਲਈ ਸਾਡੀ ਜਿਹੜੀ ਹੈ ਇਮੀਡੀਏਟਲੀ ਪੰਜਾਬ ਸਰਕਾਰ ਨੂੰ ਵੀ, ਹਰਿਆਣਾ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਇਹ ਜਿਹੜਾ ਇਕਨੋਮਿਕ ਬਲੋਕੇਡ ਹੈ ਜਿਹਦਾ ਅਸਰ ਅੱਜ ਪੰਜਾਬ ਦੇ ਵਿੱਚ ਜਿਹੜਾ ਹੋਣਾ ਸ਼ੁਰੂ ਹੋ ਗਿਆ, ਇਹਨੂੰ ਤੁਰੰਤ ਜਿਹੜਾ ਹੈਗਾ ਉਹ ਜਿਹੜਾ ਉਹ ਹਟਾਇਆ ਜਾਣਾ ਚਾਹੀਦਾ। ਜਿਹੜੇ ਨੌਜਵਾਨ ਅਤੇ ਬਜ਼ੁਰਗ ਕਿਸਾਨ ਜਾਂ ਹੋਰ ਕੋਈ ਪੁਲਿਸ ਦੀਆਂ ਜਿਹੜੀ ਚਾਹੇ ਅਥਰੂ ਗੈਸ ਦੇ ਨਾਲ, ਚਾਹੇ ਜਿਹੜੀਆਂ ਰਬਰ ਬੁਲਟਸ ਦੇ ਨਾਲ ਜਾਂ ਹੋਰ ਕਿਸੇ ਤਰੀਕੇ ਜ਼ਖਮੀ ਹੋਇਆ, ਪੁਲਿਸ ਦੀਆਂ ਡਾਂਗਾਂ ਦਾ ਸ਼ਿਕਾਰ ਹੋਇਆ, ਉਹਨਾਂ ਸਾਰਿਆਂ ਦਾ ਇਲਾਜ ਜਿਹੜਾ ਤਸੱਲੀ ਬਖਸ਼ ਹੋਣਾ ਚਾਹੀਦਾ, ਔਰ ਉਹਨਾਂ ਅਫਸਰਾਂ ਦੇ ਖਿਲਾਫ ਐਕਸ਼ਨ ਵੀ ਹੋਣਾ ਚਾਹੀਦਾ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਤਸ਼ੱਦਦ ਜਿਹੜਾ ਉਹ ਪੀਸਫੁਲ ਪ੍ਰੋਟੈਸਟਰ ਦੇ ਉੱਤੇ ਜਿਹੜੇ ਆਪਣੇ ਹੱਕੀ ਸੰਘਰਸ਼ ਵਾਸਤੇ ਜਿਹੜਾ ਆਪਣੀ ਦੇਸ਼ ਦੀ ਰਾਜਧਾਨੀ ਜਾਣਾ ਚਾਹੁੰਦੇ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ ਐਕਸ਼ਨ ਵੀ ਜਿਹੜਾ ਉਹ ਹੋਣਾ ਚਾਹੀਦਾ। ਦੂਜੀ ਗੱਲ ਹੈ ਕਿ ਪ੍ਰਧਾਨ ਸਾਹਿਬ ਦਾ ਜਿਹੜਾ ਸਾਡਾ ਬਹੁਤ ਇੱਕ ਵੱਡਾ ਪ੍ਰੋਗਰਾਮ ਪੰਜਾਬ ਬਚਾਓ ਯਾਤਰਾ ਦਾ ਚੱਲ ਰਿਹਾ ਸੀ, ਉਹ ਪਹਿਲਾਂ ਵੀ ਉਹਨਾਂ ਨੇ ਜਿਹੜੀ ਹੈ ਕਿਸਾਨਾਂ ਦੇ ਨਾਲ ਇਹ ਜੋ ਕੁਛ ਹੋ ਰਿਹਾ ਸੀ ਉਹਨੂੰ ਦੇਖਦੇ ਹੋਏ ਜਿਹੜਾ ਤੁਰੰਤ ਮੁਲਤਵੀ ਕਰ ਦਿੱਤਾ ਸੀ। ਉਹ ਹਾਲੇ ਇੱਕ ਹਫ਼ਤਾ ਸਾਡਾ ਜਿਹੜਾ ਇਸੇ ਤਰ੍ਹਾਂ ਹੀ ਮੁਲਤਵੀ ਰਹੇਗਾ, ਨਾਲ ਦੀ ਨਾਲ ਅਸੀਂ ਸਾਰੀ ਸਿਚੁਏਸ਼ਨ ਜਿਹੜੀ ਹੈ ਪੰਜਾਬ ਦੀ ਉਹਨੂੰ ਰਿਵਿਊ ਜਿਹੜਾ ਉਹ ਇਸੇ ਤਰੀਕੇ ਹੀ ਅਸੀਂ ਕਰਦੇ ਰਹਾਂ। ਦੂਜੀ ਗੱਲ ਹੈ ਕਿ ਇੱਕ ਹੋਰ ਬਹੁਤ ਵੱਡੀ ਬੇਇਨਸਾਫੀ ਜਿਹੜੀ ਹੈ ਉਹ ਸਿੱਖ ਘੱਟ ਗਿਣਤੀ ਨਾਲ ਹੋਈ ਸੀ ਕਿ ਮਹਾਰਾਸ਼ਟਰ ਦੀ ਸਰਕਾਰ ਨੇ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ
ਜਿਹੜਾ ਉੱਥੇ ਪ੍ਰਬੰਧਕੀ ਬੋਰਡ ਦਾ ਐਕਟ ਹੈ 1956 ਦਾ ਬਣਿਆ ਹੋਇਆ, ਉਹਦੇ ਵਿੱਚ ਅਮੈਂਡਮੈਂਟ ਕੈਬਨਿਟ ਦੇ ਵਿੱਚ ਪਾਸ ਕਰਕੇ ਅਤੇ ਜਿਹੜੀ ਨੋਮੀਨੇਟਡ ਮੈਂਬਰਾਂ ਦੀ ਗਿਣਤੀ ਸੀ ਉਹ 2 ਤੋਂ ਵਧਾ ਕੇ ਜਿਹੜੀ ਹੈਗੀ ਹੈ ਉਹ ਜਿਹੜੀ ਆ 13 ਤੇ ਰਹਿ ਗਈ ਸੀ, ਜਿਹੜੀ ਕਿ ਬਹੁਤ ਇੱਕ ਵੱਡੀ ਬੇਇਨਸਾਫੀ ਸੀ ਸਿੱਖ ਕੌਮ ਦੇ ਨਾਲ। ਔਰ ਬੋਰਡ ਨੂੰ ਕੈਪਚਰ ਕਰਨ ਦਾ ਮੈਂ ਸਮਝਦਾ ਕਿ ਇੱਕ ਜਿਹੜਾ ਉਹ ਸਾਜਿਸ਼ ਸੀ। ਇਸ ਕਰਕੇ ਅਸੀਂ ਪਹਿਲਾਂ ਉੱਥੇ ਜਾ ਕੇ ਵੀ ਸਾਡੇ SGPC ਦੇ ਪ੍ਰਧਾਨ ਸਾਹਿਬ ਮੈਂ ਵੀ ਨਾਲ ਗਿਆ ਸੀ, ਹੋਰ ਵੀ ਸਾਡੇ ਸਾਥੀ ਗਏ ਸੀ, ਉੱਥੇ ਦੀ ਸੰਗਤ ਨੇ ਵੀ ਤਖ਼ਤ ਸਾਹਿਬ ਦੇ ਤੋਂ ਇਕੱਠੇ ਹੋ ਕੇ ਬੜਾ ਵੱਡਾ ਪ੍ਰੋਟੈਸਟ ਕੀਤਾ ਸੀ। ਉਸ ਅਮੈਂਡਮੈਂਟ ਨੂੰ ਜਿਹੜੀ ਉੱਥੇ ਦੇ ਉਪ ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ ਕਿ ਹੋਲਡ ਡਾਊਨ ਕਰ ਦਿੱਤਾ ਗਿਆ, ਪਰ ਨਾਲ ਇਹ ਕਹਿ ਦਿੱਤਾ ਗਿਆ ਕਿ ਇੱਕ ਕੈਬਨਿਟ ਦੀ ਸਬ ਕਮੇਟੀ ਬਣਾਈ ਗਈ ਹੈ ਜਿਹੜੀ ਅੱਗੋਂ ਉਹਨੂੰ ਦੇਖੇਗੀ। ਅਸੀਂ ਸਮਝਦੇ ਹਾਂ ਕਿ ਹਾਲੇ ਜਿਹੜੀ ਦਖਲਅੰਦਾਜ਼ੀ ਹੈ ਉਹ ਖਤਮ ਨਹੀਂ ਹੋਈ, ਕਿਉਂਕਿ ਸਾਡੀ ਮੰਗ ਤਾਂ ਇਹ ਸੀ ਕਿ ਉਹਨੂੰ ਤੁਰੰਤ ਕੈਬਨਿਟ ਨੇ ਪਾਸ ਕੀਤਾ ਤਾਂ ਉਹਨੂੰ ਰੱਦ ਕਰ ਦਿੱਤਾ ਜਾਵੇ, ਵਿਧਾਨ ਸਭਾ ਦੇ ਵਿੱਚ ਪੇਸ਼ ਨਾ ਕਰ ਦਿੱਤਾ ਜਾਵੇ। ਚਲੋ ਉਹਨਾਂ ਨੇ ਹੋਲਡ ਡਾਊਨ ਕਰ ਦਿੱਤਾ, ਫਿਰ ਸਬ ਕਮੇਟੀ ਕਿਸ ਕੰਮ ਵਾਸਤੇ? ਇਹਦਾ ਮਤਲਬ ਵੀ ਤੁਹਾਡੀ ਹਾਲੇ ਵੀ ਅੱਗੋਂ ਕੋਸ਼ਿਸ਼ ਹੈ ਕਿ ਉਹਦੇ ਵਿੱਚ ਦਖਲਅੰਦਾਜ਼ੀ ਐਕਟ ਦੇ ਵਿੱਚ ਕਰਕੇ ਅਤੇ ਕਿਸੇ ਨਾ ਕਿਸੇ ਤਰੀਕੇ ਉਹਨੂੰ ਤਬਦੀਲ ਕੀਤਾ ਜਾਏਗਾ, ਜਿਹਦੇ ਅਸੀਂ ਖਿਲਾਫ਼। ਸਾਡੀ ਤਾਂ ਮੰਗ ਹੈ ਕਿ ਜਿਹੜੀ 2016 ਦੇ ਵਿੱਚ ਅਮੈਂਡਮੈਂਟ ਕੀਤੀ ਸੀ ਕਿ ਮੈਂਬਰਾਂ ਦੇ ਕੋਲ ਜਿਹੜਾ ਅਧਿਕਾਰ ਸੀ ਪ੍ਰਧਾਨ ਚੁਣ ਦਾ ਉਹ ਖੋਹ ਕੇ ਅਤੇ ਸਰਕਾਰ ਨੇ ਅਧਿਕਾਰ ਲੈ ਲਿਆ ਸੀ ਕਿ ਸਰਕਾਰ ਪ੍ਰਧਾਨ ਨੋਮੀਨੇਟ ਕਰੇਗੀ, ਅਸੀਂ ਤਾਂ ਚਾਹੁੰਦੇ ਸੀ ਕਿ ਉਹ ਵੀ ਅਮੈਂਡਮੈਂਟ ਜਿਹੜੀ ਹੈ ਉਹ ਵਾਪਸ ਲਈ ਜਾਵੇ, ਉਹ ਵੀ ਰੱਦ ਕੀਤੀ ਜਾਵੇ। ਇਸ ਕਰਕੇ ਸਬ ਕਮੇਟੀਆਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਜਿਹੜੇ ਸਿੱਖਾਂ ਦੇ ਧਾਰਮਿਕ ਮਸਲੇ ਨੇ ਉਹਦੇ 'ਚ ਦਖਲਅੰਦਾਜ਼ੀ ਸਰਕਾਰਾਂ ਨੂੰ ਨਹੀਂ ਕਰਨੀ ਚਾਹੀਦੀ। ਇਸ ਕਰਕੇ ਮੈਂ ਮਹਾਰਾਸ਼ਟਰ ਸਰਕਾਰ ਨੂੰ ਅੱਜ ਦੀ ਕੋਰ ਕਮੇਟੀ ਨੇ ਫਿਰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਤੁਰੰਤ ਪ੍ਰਭਾਵ ਤੋਂ ਇਹ ਸਾਰੀ ਜਿਹੜੀ ਕਾਰਵਾਈ ਹੈ ਇਹ ਖਤਮ ਕਰ ਦਿੱਤੀ ਜਾਵੇ। ਇੱਕ ਕੋਰ ਕਮੇਟੀ ਦੇ ਵਿੱਚ ਅਸੀਂ ਆਪਣੀ ਸਾਰੀ ਪਾਰਟੀ ਨੂੰ ਵੀ ਹਦਾਇਤਾਂ ਕੀਤੀਆਂ ਕਿ ਜਿਹੜੀਆਂ SGPC ਦੀਆਂ ਵੋਟਾਂ ਉਹਦੀ ਰਜਿਸਟਰੇਸ਼ਨ ਜਿਹੜੀ ਹੈ ਉਹਦੇ ਵਾਸਤੇ ਵੱਧ ਤੋਂ ਵੱਧ ਸਾਡੇ ਸਾਰੇ ਆਗੂ ਅਤੇ ਵਰਕ ਜ਼ੋਰ ਲਾਉਣ, ਕਿਉਂਕਿ ਸਰਕਾਰ ਜਿਹੜੀ ਆ ਉਹ ਆਪਣੀ ਬੇਰੁਖੀ ਦਿਖਾ ਰਹੀ ਹੈ ਸ਼ੁਰੂ ਤੋਂ। ਉਹਦੇ ਕਰਕੇ ਵੋਟਾਂ ਦੀ ਰਜਿਸਟਰੇਸ਼ਨ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਦਿੱਕਤਾਂ ਆ ਰਹੀਆਂ ਸੀ, ਪਰ ਅਸੀਂ ਆਪਣੇ ਪੱਧਰ ਦੇ ਉੱਤੇ ਇਹਦੀ ਅਹਿਮੀਅਤ ਦੇਖਦੇ ਹੋਏ ਇਸ ਸੰਸਥਾ ਦੀ ਆਪਣੇ ਸਾਰੇ ਆਗੂ ਸਾਹਿਬਾਨ ਅਤੇ ਵਰਕਰ ਸਾਹਿਬਾਨ ਨੂੰ, ਕਿਉਂਕਿ ਜਿਹੜਾ ਹੈਗਾ ਫਰਵਰੀ ਦੇ ਲਾਸਟ ਡੇ ਤੱਕ ਵੋਟਾਂ ਵੰਡੀਆਂ, ਸਾਰਿਆਂ ਨੂੰ ਅਸੀਂ ਫਿਰ ਅਪੀਲ ਕੀਤੀ ਹੈ ਅੱਜ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਵਰਕਰ ਅਤੇ ਆਗੂ ਇਨਵਾਲਵ ਹੋ ਕੇ ਅਤੇ ਇਹ ਜਿਹੜੀ ਹੈ ਵੋਟਾਂ ਵਾਲੇ ਪਾਸੇ ਜਿਹੜੀ ਹੈ ਰਜਿਸਟਰੇਸ਼ਨ ਦਾ ਕੰਮ ਜਿਹੜਾ ਉਹ ਪੂਰਾ ਕਰ। ਹਾਲੇ ਇੱਕ ਹਫ਼ਤਾ ਪੋਸਟਪੋਨ ਹੈ, ਹੁਣ ਫਿਰ ਅਸੀਂ 22 ਤੋਂ ਅੱਗੇ ਦੇਖਾਂਗੇ, ਵੱਧ ਟਾਈਮ ਵੀ ਪੋਸਟਪੋਨ। ਦੇਖੋ ਅਸੀਂ ਸਾਡੀ ਮੈਂ ਪਹਿਲਾਂ ਹੀ ਸਟਾਰਟਿੰਗ ਦੇ ਉੱਤੇ ਇਹ ਗੱਲ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਰੀ ਜ਼ਿੰਦਗੀ ਕਿਸਾਨੀ ਦੇ ਵਾਸਤੇ ਸੰਘਰਸ਼ ਕੀਤਾ ਔਰ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਹੈ ਕਮਿਟਡ ਰਹੀ ਹੈ ਹਮੇਸ਼ਾ ਕਿਸਾਨੀ ਵਾਸਤੇ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ ਬਹੁਤ ਵੱਡੇ ਕਾਰਜ ਜਿਹੜੇ ਆ ਜਿਹੜੇ ਕਿਸਾਨੀ ਨੂੰ ਲੀਵ ਦੇਣ ਵਾਸਤੇ ਹਮੇਸ਼ਾ ਆਪਣੀਆਂ ਸਰਕਾਰਾਂ ਦੇ ਵਿੱਚ ਕੀਤੇ ਆ, ਜਿਹਦੀ ਗਿਣਤੀ ਬਹੁਤ ਵੱਡੀ ਹੈ। ਲੇਕਿਨ ਇਸ ਕਰਕੇ ਅਸੀਂ ਹੁਣ ਵੀ ਆਪਣਾ ਫਰਜ਼ ਸਮਝਿਆ ਕਿ ਜਦੋਂ ਉਹਨਾਂ ਦੇ ਉੱਤੇ ਜਿਹੜਾ ਤਸ਼ੱਦਦ ਸ਼ੁਰੂ ਹੋਇਆ, ਜ਼ਿਆਦਤੀ ਸ਼ੁਰੂ ਹੋਈ ਹੈ, ਤਾਂ ਪਹਿਲੀ ਡਿਊਟੀ ਹੁੰਦੀ ਹੈ ਕਿ ਤੁਸੀਂ ਸੋਲੀਡੈਰਿਟੀ ਐਕਸਪ੍ਰੈਸ ਕਰੋ।
ਭਾਵੇਂ ਐਸੋਸੀਏਸ਼ਨ ਦੇ ਆਪਣੇ ਪ੍ਰੋਗਰਾਮ ਨੇ, ਪਰ ਅਸੀਂ ਦਿਲੋਂ ਆਪਣੇ ਜਿਹੜੀ ਹੈ ਸੋਲੀਡੈਰਿਟੀ ਉਹਨਾਂ ਦੇ ਨਾਲ ਐਕਸਪ੍ਰੈਸ ਕੀਤੀ ਹੈ ਕਿ ਜਦੋਂ ਉਹਨਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀ, ਅਤੇ ਕੋਈ ਰੀਜ਼ਨ ਨਹੀਂ ਹੈ ਕਿ ਉਹਨਾਂ ਨੂੰ ਦੁਬਾਰਾ ਸੜਕਾਂ ਦੇ ਉੱਤੇ ਆ ਕੇ ਖੱਜਲ ਖਰਾਬ ਹੋਣਾ ਪਵੇ। ਇਸ ਕਰਕੇ ਸਮਰਥ ਨਹੀਂ ਹੁੰਦਾ, ਇਸ ਤੋਂ ਵੱਡਾ ਸਮਰਥਨ ਨਹੀਂ। ਇੱਕ ਵਾਰ ਹੋਰ ਵਿਕਰਮ ਮਜੀਠੀਆ ਤੁਹਾਡੇ ਆਪਣੇ ਸਾਥੀ ਨੇ, ਉਹਨਾਂ ਨੇ ਇੱਕ ਇਲਜ਼ਾਮ ਲਗਾਇਆ ਸੂਬੇ ਦੇ ਮੁੱਖ ਮੰਤਰੀ ਦੇ ਕਿ ਉਹ ਸਾਰੀ ਇਨਪੁੱਟ ਦੇ ਰਹੇ ਨੇ ਕੇਂਦਰ ਸਰਕਾਰ ਨੂੰ। ਕੇਂਦਰ ਤੁਹਾਡਾ ਵੀ ਪੁਰਾਣਾ ਸਾਥੀ ਰਹਿ ਚੁੱਕੇ, ਬੀਜੇਪੀ ਦੀ ਤੁਹਾਡੀ ਆਪਣੀ ਨਾਲ ਅਲਾਇੰਸ ਤੇ ਸਰਕਾਰ ਦੀ, ਸੂਬੇ ਦੇ ਮਿਲ ਕੇ ਕੁਝ ਉਹਨਾਂ ਨੂੰ ਇਹ ਗੱਲ ਪਹੁੰਚਾ, ਸੂਬੇ ਦੇ ਮੁੱਖ ਮੰਤਰੀ ਅੰਦਰ ਵੜ ਕੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਜੋ ਤਸ਼ੱਦਦ ਹੈ ਉਹ ਆਪ ਕਰਵਾ ਰਹੇ। ਇਹ ਰਲੀ ਮਿਲੀ ਗੇਮ ਹੈ। ਇਹ ਕਿੱਦਾਂ ਸੰਭਵ ਹੋ ਸਕਦਾ ਕਿ ਜ਼ਮੀਨ ਜਿਹੜੀ ਹੈ ਉਹ ਪੰਜਾਬ ਦੀ ਹੋਵੇ, ਉੱਥੇ ਆ ਕੇ ਗੁਆਂਢੀ ਸੂਬੇ ਦੀ ਪੁਲਿਸ ਜਿਹੜੀ ਹੈ ਸਾਡੇ ਜਿਹੜੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਕਰੇ, ਉਹਨਾਂ ਦੇ ਰਬੜ ਦੀਆਂ ਬੁਲਟਸ ਦੇ ਨਾਲ ਫਾਇਰ ਕਰੇ, ਉਹਨਾਂ ਨੂੰ ਇਸ ਤਰੀਕੇ ਜ਼ਖਮੀ ਕਰੇ, ਕਿਵੇਂ ਹੋ ਸਕਦਾ? ਮੁੱਖ ਮੰਤਰੀ ਸਾਹਿਬ ਨੂੰ ਤਾਂ ਅੱਗੇ ਹੋ ਕੇ ਜਿਹੜਾ ਬਲੋਕਟ ਖਲੋਣਾ ਚਾਹੀਦਾ ਸੀ, ਕਿਉਂਕਿ ਕੱਲਾ ਤੁਸੀਂ ਕਿਸਾਨਾਂ ਦਾ ਰਸਤਾ ਨਹੀਂ ਰੋਕ ਰਹੇ, ਤੁਸੀਂ ਪੰਜਾਬ ਦੀ ਜਿਹੜਾ ਇਕਨੋਮਿਕ ਬਲੋਕਟ ਜਿਹੜਾ ਉਹ ਕਰਵਾ ਕੇ ਬੈਠੇ ਹੋ, ਸਾਰੇ ਤੁਹਾਡੇ ਬਾਰਡਰ ਸੀਲ ਹੈ ਔਰ ਸਾਰੇ ਤੁਸੀਂ ਆਰਾਮ ਦੇ ਨਾਲ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੋ, ਤਾਂ ਤੁਹਾਡੀ ਡਿਊਟੀ ਕੀ ਹੈ? ਇਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਸੀ, ਅੱਗੇ ਹੋ ਕੇ ਲੀਡ ਕਰਨਾ ਚਾਹੀਦਾ ਸੀ ਕਿ ਸਾਡੇ ਰਸਤੇ ਕਿਉਂ ਬੰਦ ਕੀਤੇ? ਹਰਿਆਣਾ ਦੇ ਵੱਲ ਉਹ ਵੀ ਇੱਕ ਨੋਟਿਸ ਚ ਆ ਜਾਂਦਾ, ਜੋ ਹਰਿਆਣਾ ਨੂੰ ਉਹਨੇ ਕਿਹਾ ਹੈ ਕਿ ਤੁਸੀਂ ਸਾਡੇ ਵਾਲੇ ਪਾਸੇ ਡਰੋਨ ਨਾਲ ਹਮਲੇ ਕਰ ਰਹੇ ਹੋ, ਉੱਤੇ ਇਤਰਾਜ਼ ਜਤਾਇਆ, ਉਹ ਕਿਵੇਂ ਦੇਖਦੇ ਹੋ ਕਿ ਉੱਤੇ ਐਕਸ਼ਨ ਹੋਣਾ ਚਾਹੀਦਾ ਜਾਂ ਸਿਰਫ ਵਿਰੋਧ ਜਤਾਉਣਾ? ਮੈਂ ਇਹੀ ਕਹਿ ਰਿਹਾ, ਤੁਸੀਂ ਆਪ ਹੀ ਗੱਲ ਕਹਿ ਦਿੱਤੀ, ਕਿਉਂਕਿ ਇੰਨਾ ਕਹਿਣ ਨਾਲ ਗੱਲ ਖਤਮ ਹੋ ਜਾਂਦੀ। ਜੇ ਤੁਸੀਂ ਆਪਣੀ ਜ਼ਮੀਨ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ, ਪਹਿਲਾਂ ਇਹ ਕੀ ਇੰਟਰਸਟੇਟ ਇਸ ਤਰ੍ਹਾਂ ਦੇ ਬਲੋਕਡ ਅਲਾਊਡ ਹੋਣੇ ਚਾਹੀਦੇ? ਕੀ ਸੂਬੇ ਦੀ ਸਰਕਾਰ ਕਾਹਦੇ ਵਾਸਤੇ? ਚੁਣੀ ਹੋਈ ਸਰਕਾਰ ਹੈ, 92 MLA ਜਿਤਾ ਕੇ ਭੇਜੇ ਆ, ਤੇ ਆਰਾਮ ਨਾਲ ਆਪਣੇ ਦਫ਼ਤਰਾਂ ਦੇ ਵਿੱਚ ਹੱਥ ਜੋੜ ਕੇ ਬੈਠੇ। ਕਿਉਂ ਬੈਠੇ ਆ? ਕਿਉਂਕਿ ਉਹ ਚਾਹੁੰਦੇ ਆ ਸਾਰਾ ਕੁਛ ਪੀਏ ਹੋਵੇ। ਉਹਨਾਂ ਦੀ ਇੱਕ ਵਾਰੀ ਵੀ ਦੱਸੋ ਕਿ ਉਹਨਾਂ ਨੇ ਪ੍ਰੈਕਟੀਕਲੀ ਇਸ ਕਿਸੇ ਗੱਲ ਦੇ ਉੱਤੇ ਕੋਈ ਕੋਈ ਸੈਂਟਰ ਗਵਰਨਮੈਂਟ ਦੇ ਕੋਲ ਕੋਈ ਪ੍ਰੋਟੈਸਟ ਕੀਤਾ ਹੋਵੇ ਕਿ ਸਾਡਾ ਬਲੋਕ ਨਾ ਹਟਾਓ। ਸਾਡੀ ਸਟੇਟ ਦਾ ਬਲੋਕ ਹੈ, ਨਾਲ J&K ਵੀ ਇਹੀ ਰਸਤਾ, ਉਹਨਾਂ ਦਾ ਰਸਤਾ ਬੰਦ ਹੈ। ਕਿ ਇਸ ਤਰੀਕੇ ਐਜੂਕੇਸ਼ਨ ਟੈਕਲ ਕੀਤੇ ਜਾਂਦੇ? ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਦਿੱਲੀ ਪਹੁੰਚਣ ਦਿਓ, ਤੁਸੀਂ ਉੱਥੇ ਉਹਨਾਂ ਨੂੰ ਕੋਈ ਜਗ੍ਹਾ ਦੇ ਦਿਓ ਪ੍ਰੋਟੈਸਟ ਕਰਨ ਵਾਸਤੇ, ਆਪਣੇ ਆਪ ਬੈਠ ਕੇ ਉਹ ਪੀਸਫੁਲੀ ਪ੍ਰੋਟੈਸਟ ਹੀ ਕਰਨਾ ਚਾਹੁੰਦੇ ਹਨ। ਤੁਸੀਂ ਉਹਨਾਂ ਨੂੰ 250 ਕਿਲੋਮੀਟਰ ਪਹਿਲਾਂ ਰੋਕ ਲਓਗੇ? ਕਿੱਥੇ ਲਿਖਿਆ ਰਾਜਧਾਨੀ ਦੇ 250 ਕਿਲੋਮੀਟਰ ਦੇ ਅੰਦਰ ਕੋਈ ਪ੍ਰੋਟੈਸਟਰ ਨਹੀਂ ਦਾਖਲ ਹੋ ਸਕਦਾ? ਇਹ ਦੇਸ਼ ਦਾ ਕਾਨੂੰਨ ਹੀ ਨਹੀਂ ਹੈ, ਡੈਮੋਕ੍ਰੇਟਿਕ ਕੰਟਰੀ ਹੈ ਸਾਡਾ। ਅਖੀਰਲੇ ਡੈਸਟੀਨੇਸ਼ਨ ਤੱਕ ਲੋਕ ਜਾਂਦੇ ਆ ਪ੍ਰੋਟੈਸਟ ਕਰਨ, ਪਾਰਲੀਮੈਂਟ ਦੇ ਬਾਹਰ ਉੱਥੇ ਕਿੰਨੀ ਵਾਰੀ ਅਸੀਂ ਪ੍ਰੋਟੈਸਟ ਕਰਕੇ ਆਏ ਹਾਂ। ਇਸ ਕਰਕੇ ਪਾਰਲੀਮੈਂਟਾਂ ਦੇ ਘਰਾਓ ਹੁੰਦੇ ਆ, ਉੱਥੋਂ ਤੱਕ ਜਾਣਾ ਲੋਕਾਂ ਦੇ ਫਰਜ਼ ਹੈ, ਉੱਥੇ ਪੀਸਫੁਲ ਰਹਿਣਾ ਇਹ ਜਿਹੜੀ ਆ ਔਰਗਨਾਈਜੇਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ। ਲੇਕਿਨ ਤੁਸੀਂ 250 ਕਿਲੋਮੀਟਰ ਬਾਹਰ ਸਟੇਟਾਂ ਦੇ ਵਿੱਚ ਹੀ ਰੋਕ ਦਿਓਗੇ, ਅਤੇ ਇਹ ਸਟੇਟ ਗੌਰਮੈਂਟ ਨੇ ਕਿਉਂ ਅਲਾਊ ਕੀਤਾ? ਇਹਦੇ ਵਾਸਤੇ ਸਟੇਟ ਗੌਰਮੈਂਟ ਵੀ ਆਨਸਰੇਬਲ ਹਰ ਗੱਲ ਵਾਸਤੇ। ਬਸਪਾ ਦੇ ਨਾਲ ਆਪਾਂ ਅਕਾਲੀ ਦਲ ਦਾ ਸਮਝੌਤਾ ਟੁੱਟ ਚੁੱਕਾ, ਭਾਜਪਾ ਦੇ ਨਾਲ ਕਿਆ ਸਾਂਝੇ ਚੱਲ ਰਹੇ ਸਮਝੌਤੇ ਦੀਆਂ, ਅੱਜ ਦੀ ਮੀਟਿੰਗ ਦੇ ਵਿੱਚ ਕੋਈ ਇਸ ਬਾਰੇ ਵੀ ਕੋਈ ਵਿਚਾਰ ਚਰਚਾ? ਦੇਖੋ, ਹਾਲੇ ਸਾਡੇ ਨਾਲ ਉਹਨਾਂ ਦੀ ਕੋਈ ਡਾਇਰੈਕਟ ਗੱਲ ਨਹੀਂ ਹੋਈ, ਸਾਡੇ ਤਾਂ ਥੋੜ੍ਹੇ ਦਿਨ ਪਹਿਲਾਂ ਇੱਕ ਮੀਟਿੰਗ ਹੋਈ ਸੀ, ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਸੀ। ਬਾਕੀ ਤਾਂ ਅਖਬਾਰਾਂ ਦੀ ਇਨਫੋਰਮੇਸ਼ਨ ਆ, ਜਦੋਂ ਅਸੀਂ ਆਪੋ 'ਚ ਬੈਠਾਂਗੇ ਅਤੇ ਉਹਨਾਂ ਤੋਂ ਪਤਾ ਕਰਾਂਗੇ ਵੀ ਕੀ ਇਸ਼ੂ ਹੈ ਜਿਹੜੀ ਹੈਗੀ ਹੈ, ਉਹਨਾਂ ਦੀ ਕੋਈ ਗ੍ਰੀਵੈਂਸ ਹੋਈ ਉਹ ਸੁਣਾਂਗੇ। ਇਸ ਕਰਕੇ ਕੋਈ ਡਾਇਰੈਕਟ ਹਾਲੇ ਉਸ ਤੋਂ ਬਾਅਦ ਗੱਲ ਨਹੀਂ ਹੋਈ, ਪਰ ਜਿਹੜੀ ਹੈ ਜਿਸ ਦਿਨ ਗੱਲ ਹੋਏਗੀ ਕੋਈ ਤੁਹਾਨੂੰ ਜ਼ਰੂਰ ਕਰੇਗਾ। ਕਿਸਾਨਾਂ ਕੇ ਲਈ ਬੀਜੇਪੀ ਸੇ ਬਾਤ ਕਰੇਂਗੇ, ਕਿਸਾਨਾਂ ਦੀ ਬਾਤ ਰੱਖੇਂਗੇ ਬੀਜੇਪੀ ਦੇ ਸਾਹਮਣੇ ਕੰਮ ਨੂੰ? ਨਹੀਂ, ਅਸੀਂ ਹੁਣ ਤੁਹਾਡੇ ਰਾਹੀਂ ਰੱਖੀ ਹੈ ਗੱਲ, ਹੋਰ ਤਾਂ ਕੋਈ ਤਰੀਕਾ ਨਹੀਂ ਹੁੰਦਾ। ਇਸ ਤਰ੍ਹਾਂ ਕੇਂਦਰ ਦੀ ਸਰਕਾਰ ਦੇ ਅੱਗੇ ਰੱਖਣੀ, ਪਾਰਟੀਆਂ ਦੇ ਅੱਗੇ ਤਾਂ ਨਹੀਂ ਰੱਖੀ ਜਾਂਦੀ ਹੁੰਦੀ।
ਇਹ ਤਾਂ ਸਰਕਾਰ ਨੇ ਮੰਗਾਂ ਮੰਨਣੀਆਂ, ਕਿਸੇ ਪਾਰਟੀ ਨੇ ਤਾਂ ਨਹੀਂ ਮੰਨਣੇ। ਕੇਂਦਰ ਦੀ ਸਰਕਾਰ ਨੂੰ ਵੀ ਕਹਿ ਰਹੇ ਹਾਂ, ਹਰਿਆਣੇ ਦੀ ਸਰਕਾਰ ਨੂੰ ਵੀ ਕਹਿ ਰਹੇ ਹਾਂ, ਪੰਜਾਬ ਦੀ ਸਰਕਾਰ ਨੂੰ ਵੀ ਕਹਿ ਰਹੇ ਹਾਂ, ਸਾਰੀਆਂ ਸਰਕਾਰਾਂ ਨੂੰ ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ। ਕੌਣ ਆ ਜਾਓ, ਠੀਕ ਹੈ, ਹਾਂ ਬਿਲਕੁਲ, ਵੈਰੀ ਗੁੱਡ, ਤੁਹਾਡਾ ਹੀ ਹੋ ਜੀ।